उठ के देखो जरा एक कौन पगा वालिया कौन पगा वालिया कौन पगा वालिया अख दे आसमान अंदर छलक दे अंजून क्यों मलकड़े दहलीज ते जदयोन पागा वाड़िया कौन पागा वाड़िया कौन पागा वाड़िया सुनन तो इनकार करते क्यों समा क्यों समा गीत खिड़ती रुत वाला कौन पागा वाड़िया कौन पागा वाड़िया कौन पागा सारा महीना जोड़ तोड़ च लंघ जांदा फिकर बंदे नू सिउंक वांग खा जांदा तू अपने घर वालिया नू समझा ते इस रिश्ते नू ना ठुका मजबूरी बंदे दी अपनी मर्जी मार दिंदी है मैं अपने लिए नहीं अपने मापिया ले जीना चाहनी हाँ तो फिर तू इस सुनहरी मौके नू ना गवा देख जे तू इस रिश्ते लिए मर जानी है तो तू अपने नाल नाल अपने छोटे भरा नू भी कनेडा ले जा सकती है ते जे एक वारी हैरी कनेडा च सेट हो गया तो समझ लो तोड़े ता दिन बदल गए बाच की होने पता नहीं पर आज सब कुछ बदलता होया दिखाई दे रहा पर जो भी हो रहा है तेरी भलाई लई हो रहा है तू तो भागा वाली है तेन रंजीत सिंह वर्गा बंदा अपना रहा है तेरी ता किस्मत खोल गई कुड़िए लोकी बाहर जानू तरसते ने तो तू ना नुकर करी जानी है चाचा जी मेनू बाहर जान दा जरा जिन्ना भी शौक नहीं ते ना ही मेनू पैसा कमाउन दा लालच है बाहर जान नालों ता मेनू अपने पंजाब दी धरती ते मरना पसंद है पर फिर भी मैं इस रिश्ते में हाँ करती हूँ पूरी दुनिया दी खुशियां तेरे तो निशावर कर देंगा रणजीत जी मैं अजी अपनी गल पूरी नहीं कीती मैं इस रिश्ते नू हां करती हां पर
पर जे चाचा जी मेरी एक गल मनन मननगे मननगे तू कह तो सही हां हां दस की गल है मैं चाहनी हां कि तुसी मेरे पापा नु साडी जमीन दे कागज वापस कर दियो कर देंगे जे तू चाहे ना सिमर मैं ता आ इना दा घर भी तेरे नाम लिख दिया क्यों ब्रदर हां हां कोई गल ही नहीं मेनू किसे दी जमीन जायदाद नाल कोई मतलब नहीं मेनू ता सिर्फ अपनी जमीन नाल मतलब है ठीक है तुहानू तुहाडी जमीन दे कागज मिल जाएंगे ता फिर मैं भी अपने घर दियां नू इस रिश्ते लई मना लांगी सिमर नु की हो गया शमक दम से डुल गई है पर सिमर दी सोच तो ऐदा दी नहीं सी सोच बदलदे आ देर नहीं लगदी गगन नहीं भाभी सिमर नु तो तुसी भी बहुत चंगी तरह जानदे ओने तक कदे परदेश जान बारे सोचया भी नहीं सी फिर तुहाडे वल देख के ता ओनु वैसे ही परदेश वाली जिंदगी तो नफरत हो गई परदेसा ने ता वसदे घर उजाड़ते ने गगन फिर हुण की करिए आपां पाली नू नाल लेके चल दी हां उत्थे जाके पता लगेगा की सिचुएशन ਬਈ ਰਣਜੀਤ ਪਿਆ ਕਿਸਮਤ ਤਾਂ ਬਹੁਤ ਤੜੀ ਆ ਤੂੰ ਜਾਲ ਵਿਛਾਉਣ ਦੀ ਲੋੜ ਹੀ ਨਹੀਂ ਪਈ ਤੇ ਸ਼ਿਕਾਰ ਆਪਣੇ ਆਪ ਹੀ ਆ ਗਿਆ ਮੈਂ ਕਦੀ ਜ਼ਿੰਦਗੀ ਚ ਹਾਰਿਆ ਨਹੀਂ ਬ੍ਰਦਰ ਹਮੇਸ਼ਾ ਜਿੱਤਦਾ ਰਿਹਾ ਪਰ ਇਸ ਜਿੱਤ ਤੇ ਮੈਂ ਇੰਨਾ ਖੁਸ਼ ਹਾਂ ਜਿੰਨਾ ਜ਼ਿੰਦਗੀ ਚ ਹੋਰ ਕਦੇ ਕਿਸੇ ਜਿੱਤ ਤੇ ਨਹੀਂ ਹੋਇਆ ਯਾਰ ਮੈਨੂੰ ਤਾਂ ਲੱਗਦਾ ਮੈਂ ਕੋਈ ਦੁਨੀਆ ਫਤਿਹ ਕਰ ਲਈ ਹੈ ਇਹਦਾ ਸਿਹਰਾ ਮੈਂ ਤੇਰੇ ਸਿਰ ਤੇ ਬੰਨਦਾ ਓਏ ਆਪਾਂ ਤਾਂ ਦੋਸਤੀ ਦਾ ਫਰਜ਼ ਨਿਭਾਇਆ ਯਾਰ ਪਰ ਇੱਕ ਗੱਲ ਤੂੰ ਵੀ ਯਾਦ ਰੱਖੀ ਕਿਤੇ ਸਾਨੂੰ ਭੁੱਲਣਾ ਜਾਈ ਹੁਣ ਓ ਡੋਂਟ ਵਰੀ ਬ੍ਰਦਰ ਤੁਹਾਡੇ ਨਾਲ ਕੀਤੇ ਸਭ ਕੌਲ ਕਰਾਰ ਮੈਨੂੰ ਯਾਦ ਨੇ ਤੇ ਮੈਂ ਭੁੱਲਣ ਵੀ ਨਹੀਂ ਦੇਣੇ ਪਰੀਆਂ ਵਰਗੀ ਕੁੜੀ ਤੂੰ ਕੇ ਲਿਆਂਦੀ ਹੈ ਤੇਰੇ ਲਈ ਬਈ ਭਾਬੀ ਤੇਰਾ ਅਹਿਸਾਨ ਤਾਂ ਹਮੇਸ਼ਾ ਮੇਰੇ ਸਿਰ ਮੱਥੇ ਰਹੇਗਾ ਜਿਉਂਦੇ ਰਹੋ ਗੱਲ ਸੁਣ ਇੱਕ ਛੋਟਾ ਜਿਹਾ ਕੰਮ ਹੋਰ ਕਰ ਦੇ ਕੀ ਕਿਤੇ ਬੁਲਾਈ ਦੀ ਰਿਸ਼ਤਾ ਹੋਣ ਤੋਂ ਬਾਅਦ ਉਹ ਮੇਰਾ ਮਤਲਬ ਫੋਨ ਨੰਬਰ ਹੀ ਲਿਆ ਦੇ ਰਣਜੀਤ ਸਿਆਹ ਬਹੁਤਾ ਖੁਸ਼ ਨਾ ਹੋਈ ਜਾਓ ਅਜੇ ਪੂਰੀ ਤਰ੍ਹਾਂ ਬਾਜੀ ਸਾਡੇ ਹੱਥ ਨਹੀਂ ਆਈ ਕਿਉਂ ਹੁਣ ਕੀ ਕਸਰ ਬਾਕੀ ਰਹਿ ਗਈ ਹੈ ਹੁਣ ਸਿਮਰ ਦੇ ਘਰ ਦੇ ਸਿਮਰ ਦੇ ਇਸ ਫੈਸਲੇ ਦਾ ਵਿਰੋਧ ਕਰਨਗੇ ਤੇ ਜੇ ਉਹ ਆਪਣੀ ਗੱਲ ਤੇ ਡਟੀ ਰਹੀ ਤਾਂ ਸਮਝ ਲੈਣਾ ਕੁੜੀ ਕੈਨੇਡਾ ਪਹੁੰਚ ਗਈ ਦੇਖੋ ਬਾਪੂ ਜੀ ਦੁਨੀਆ ਇੱਧਰ ਦੀ ਉੱਧਰ ਹੋ ਜੇ ਮੈਂ ਨਹੀਂ ਹੋਏ ਰਿਸ਼ਤਾ ਜੋੜਨਾ ਉਹ ਫਿਰ ਮੈਂ ਕਦ ਕਹਿਣਾ ਜੋੜਨ ਨੂੰ ਮੈਂ ਤਾਂ ਕਹਿਣਾ ਇਹਦੇ ਬਾਰੇ ਚ ਸੋਚਣਾ ਵੀ ਪਾਪ ਹੈ ਕਿਤੇ ਇਸ ਕੁੜੀ ਦੇ ਕਿਸੇ ਨੇ ਕੰਨ ਤਾਂ ਨਹੀਂ ਭਰ ਦਿੱਤੇ ਮੈਨੂੰ ਹਾਲ ਤੱਕ ਯਕੀਨ ਨਹੀਂ ਆਉਂਦਾ ਵੀ ਉਹ ਇਦਾਂ ਦੀ ਗੱਲ ਸੋਚ ਵੀ ਸਕਦੀ ਹੈ ਨਾਲੇ ਕੈਨੇਡਾ ਵਾਲੇ ਬੰਦੇ ਦਾ ਭਰੋਸਾ ਵੀ ਕੀ ਹੈ ਇਹ ਵੀ ਕੀ ਗਰੰਟੀ ਹੈ ਕਿ ਉੱਥੇ ਕੋਈ ਚੰਗਾ ਕੰਮ ਕਾਰ ਕਰਦਾ ਹੋਊਗਾ ਆਪਣਾ ਘਰ ਬਾਰ ਬਣਾਇਆ ਹੋਊਗਾ
ਇਹ ਤਾਂ ਨੇਰੇ ਚ ਤੀਰ ਮਾਰਨ ਵਾਲੀ ਗੱਲ ਹੈ। ਉਮਰ ਤਾਂ ਦੇਖੋ 25 ਸਾਲ ਦਾ ਤਾਂ ਉਹ ਕਹਿੰਦਾ ਵੀ ਉੱਥੇ ਕੰਮ ਕਰਦਾ, 25 ਸਾਲ ਦਾ ਇੱਥੋਂ ਗਿਆ, ਉਹ ਹੋ ਗਿਆ ਨਾ 50,000। ਦੇਖ ਪੁੱਤਰਾ ਮੈਂ ਫਿਰ ਕਹਿਣਾ ਵੀ ਮੈਂ ਇਸ ਰਿਸ਼ਤੇ ਦੇ ਹੱਕ ਚ ਨਹੀਂ। ਉਹ ਫਿਰ ਕਰੀਏ ਕਿੱਦਾਂ, ਇਸ ਕੁੜੀ ਨੂੰ ਕਿੱਦਾਂ ਸਮਝਾਈਏ ਹੁਣ? ਪਾਲੀ ਤੇ ਗਗਨ ਆਈਆਂ ਨੇ, ਮੈਂ ਉਹਨਾਂ ਨੂੰ ਦੱਸਿਆ ਸੀ ਸਾਰਾ ਕੁਛ, ਉਹ ਸਮਝਾਉਣਗੇ ਜਾ ਕੇ ਸਿਮਰ ਨੂੰ। ਕਿੱਥੇ ਨੇ ਉਹ? ਉੱਪਰ ਚਵਾਰੇ ਚ। ਮੈਨੂੰ ਤੇਰੀ ਕੁਝ ਸਮਝ ਨਹੀਂ ਆ ਰਹੀ ਸਿਮਰ, ਤੂੰ ਤੂੰ ਸਾਨੂੰ ਨਸੀਹਤਾ ਦੇਣ ਵਾਲੀ ਅੱਜ ਆਪ ਆਪਣੇ ਰਾਹ ਤੋਂ ਭਟਕ ਰਹੀ। ਤੂੰ ਤਾਂ ਕਦੇ ਪੰਜਾਬ ਦੀ ਧਰਤੀ ਛੱਡ ਕੇ ਜਾਣ ਬਾਰੇ ਸੋਚ ਵੀ ਨਹੀਂ ਸੀ ਸਕਦੀ, ਤੇ ਅੱਜ ਵਿਦੇਸ਼ ਜਾਣ ਲਈ ਤਿਆਰ। ਤੈਨੂੰ ਹੋ ਕੀ ਗਿਆ ਹੈ ਸਿਮਰ? ਯਾਦ ਹੈ ਤੈਨੂੰ ਸਿਮਰ, ਮੈਂ ਤੈਨੂੰ ਇੱਕ ਵਾਰੀ ਮਜ਼ਾਕ ਚ ਕਿਹਾ ਸੀ ਕਿ ਮੈਂ ਆਪਣੇ ਵੀਰ ਨਾਲ ਅਮਰੀਕਾ ਚਲੀ ਜਾਵਾਂਗੀ, ਪਰ ਤੂੰ ਤੂੰ ਮੇਰੇ ਨਾਲ ਪੂਰਾ ਇੱਕ ਹਫ਼ਤਾ ਨਹੀਂ ਸੀ ਬੋਲੀ। ਤੂੰ ਤਾਂ ਇੱਥੋਂ ਤੱਕ ਕਹਿੰਦੀ ਸੀ ਕਿ ਜਿਹੜੇ ਆਪਣੇ ਪੰਜਾਬ ਨੂੰ ਛੱਡ ਕੇ ਜਾਂਦੇ ਨੇ ਉਹ ਆਪਣੀ ਮਾਂ ਦੇ ਪੁੱਤ ਕਹਾਉਣ ਦੇ ਵੀ ਲਾਇਕ ਨਹੀਂ ਹੁੰਦੇ। ਯਾਦ ਹੈ ਨਾ ਤੈਨੂੰ? ਹਾਂ ਯਾਦ ਹੈ ਮੈਨੂੰ, ਪਰ ਉਹ ਬੀਤ ਚੁੱਕੇ ਦੀ ਸਮੇਂ ਦੀ ਗੱਲ ਹੈ। ਉਹ ਸਮਾਂ ਕੁਛ ਹੋਰ ਸੀ ਤੇ ਇਹ ਸਮਾਂ ਕੁਛ ਹੋਰ ਹੈ। ਆਦਮੀ ਹਰ ਦਿਨ ਕੁਛ ਨਵਾਂ ਸਿੱਖਦਾ, ਨਾਲੇ ਮੇਰੀ ਸੋਚ ਇਹ ਕਹਿੰਦੀ ਹੈ ਕਿ ਜੇ ਤੁਸੀਂ ਆਪਣੇ ਸੁਪਨੇ ਸੱਚ ਕਰਨਾ ਚਾਹੁੰਦੇ ਹੋ ਨਾ ਤਾਂ ਆਪਣੀ ਸੋਚ ਤੋਂ ਉੱਪਰ ਉੱਠੋ। ਨਾਲੇ ਗਗਨ, ਪੰਜਾਬ ਦੀ ਧਰਤੀ ਤੇ ਰਹਿ ਕੇ ਇੰਨੀ ਜਲਦੀ ਪੈਸਾ ਨਹੀਂ ਕਮਾਇਆ ਜਾ ਸਕਦਾ ਜਿੰਨੀ ਜਲਦੀ ਵਿਦੇਸ਼ ਜਾ ਕੇ ਕਮਾਇਆ ਜਾ ਸਕਦਾ। ਤੂੰ ਅੱਜ ਮੈਨੂੰ ਬਹੁਤ ਬਦਲੀ ਬਦਲੀ ਲੱਗ ਰਹੀ ਹੈ। ਤੂੰ ਸਾਡੀ ਪਹਿਲੇ ਵਾਲੀ ਸਿਮਰ ਨਹੀਂ ਰਹੀ, ਜੋ ਮਰਜ਼ੀ ਸਮਝ ਲਓ। ਅਸੀਂ ਆਪਣਾ ਕੋਈ ਅੰਦਾਜ਼ਾ ਨਹੀਂ ਲਾਉਣਾ। ਤੂੰ ਦੱਸ ਤੇਰੇ ਦਿਲ ਵਿੱਚ ਕੀ ਹੈ? ਮੈਂ ਤੁਹਾਨੂੰ ਸਭ ਕੁਛ ਸਾਫ਼ ਸਾਫ਼ ਦੱਸ ਚੁੱਕੀ ਹਾਂ, ਜੋ ਦੱਸਿਆ ਬਸ ਉਹੀ ਸੱਚ ਹੈ, ਅੱਧਾ ਸੱਚ। ਤੂੰ ਸਾਨੂੰ ਅੱਧਾ ਸੱਚ ਦੱਸਿਆ, ਸਾਨੂੰ ਅੱਧਾ ਸੱਚ ਦਿਖਾਇਆ ਤੇ ਅੱਧਾ ਸੱਚ ਲੁਕੋ ਲਿਆ। ਜਿਹੜਾ ਅੱਧਾ ਸੱਚ ਲੁਕੋਇਆ ਸਿਮਰ, ਉਹ ਕੀ ਹੈ? ਉਹ ਸੱਚ ਕੀ ਹੈ ਸਿਮਰ? ਇੱਕੋ ਇੱਕ ਸੱਚ ਹੈ ਕਿ ਮੈਂ ਰਿਸ਼ਤਾ ਨਹੀਂ ਠੁਕਰਾਉਣਾ ਚਾਹੁੰਦੀ। ਕਿਉਂ ਨਹੀਂ ਚੱਲ? ਤੂੰ ਕਿਉਂ ਪੈਸੇ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਹੀ ਹੈ? ਆਖਿਰ ਕਿਉਂ ਸਿਮਰ? ਮੈਨੂੰ ਮਜਬੂਰ ਨਾ ਕਰੋ ਮੇਰੀਓ ਭੈਣੋ, ਮੈਨੂੰ ਮਜਬੂਰ ਨਾ ਕਰੋ। ਅਸੀਂ ਤੈਨੂੰ ਮਜਬੂਰ ਨਹੀਂ ਕਰਦੇ ਸਿਮਰ, ਤੂੰ ਆਪ ਮਜਬੂਰ ਹੋ ਗਈ ਹੈ। ਅਸੀਂ ਅੱਜ ਤੱਕ ਹਰ ਸੁੱਖ ਦੁੱਖ ਨਾਲ ਵੰਡੇ ਆ, ਅਸੀਂ ਸਹੇਲੀਆਂ ਔਰ ਭੈਣਾਂ ਨਾਲੋਂ ਵੱਧ ਪਿਆਰ ਆ, ਪਰ ਅੱਜ ਤੂੰ ਸਾਡੇ ਨਾਲ ਬੇਗਾਨਿਆਂ ਦੀ ਤਰ੍ਹਾਂ ਪੇਸ਼ ਆ ਰਹੀ ਹੈ। ਇਸ ਤੋਂ ਪਹਿਲਾਂ ਕਿ ਅਸੀਂ ਇਸ ਰਿਸ਼ਤੇ ਤੋਂ ਸੱਚਮੁੱਚ ਆਜ਼ਾਦ ਹੋ ਜਾਈਏ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ ਸਿਮਰ। ਆਪਣੇ ਦਿਲ ਦੀ ਸਾਨੂੰ ਦੱਸ ਦੇ, ਸ਼ਾਇਦ ਅਸੀਂ ਕੋਈ ਹੱਲ ਕੱਢ ਸਕੀਏ। ਮੇਰੀਓ ਭੈਣੋ, ਮੈਂ ਅੱਜ ਵੀ ਪੰਜਾਬ ਦੀ ਧਰਤੀ ਨੂੰ ਸਾਰੀ ਦੁਨੀਆਂ ਤੋਂ ਵੱਧ ਪਿਆਰ ਕਰਦੀ ਹਾਂ। ਵਿਦੇਸ਼ ਜਾਣਾ ਤਾਂ ਦੂਰ, ਮੈਂ ਵਿਦੇਸ਼ ਦੀ ਸੈਰ ਵੀ ਨਹੀਂ ਕਰਨਾ ਚਾਹੁੰਦੀ, ਪਰ ਫਿਰ ਵੀ ਮੈਂ ਜਾਣਾ ਚਾਹੁੰਦੀ ਹਾਂ। ਉਹ ਆਦਮੀ ਜਿਹਦੀ ਉਮਰ ਮੇਰੇ ਨਾਲ ਦੁੱਗਣੀ ਹੋਏਗੀ, ਉਹਦੇ ਨਾਲ ਵਿਆਹ ਕਰਵਾਉਣਾ ਤਾਂ ਦੂਰ, ਮੈਂ ਉਹਦੀ ਪਿਆਰ ਭਰੀ ਇੱਕ ਨਜ਼ਰ ਵੀ ਬਰਦਾਸ਼ਤ ਨਹੀਂ ਕਰ ਸਕਦੀ, ਪਰ ਫਿਰ ਵੀ ਮੈਂ ਉਹਦੇ ਨਾਲ ਵਿਆਹ ਕਰਾਉਣ ਨੂੰ ਤਿਆਰ ਹਾਂ ਮੈਂ ਉਹਦੇ ਨਾਲ ਵਿਆਹ ਕਰਵਾਉਣ ਨੂੰ, ਸਿਰਫ ਇਸ ਕਰਕੇ ਕਿ ਮੈਂ ਆਪਣੇ ਪਿਓ ਦੇ ਸਿਰ ਦਾ ਬੋਝ ਨਹੀਂ ਚਾਹੁੰਦੀ ਕਿ ਮੇਰੇ ਪਿਓ ਕਿ ਮੇਰਾ ਪਿਓ ਮੈਨੂੰ ਘਿਰਣਾ ਦੀ ਨਜ਼ਰ ਨਾ ਦੇਖੇ। ਮੇਰੇ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਨੇ ਮੇਰੇ ਪਾਪਾ ਮੈਨੂੰ, ਉਹਨਾਂ ਨੇ ਧੀ ਅਤੇ ਪੁੱਤ ਵਿੱਚ
ਕਦੇ ਫਰਕ ਨਹੀਂ ਸਮਝਿਆ। ਮੈਂ ਨਹੀਂ ਚਾਹੁੰਦੀ, ਮੈਂ ਨਹੀਂ ਚਾਹੁੰਦੀ ਕਿ ਮੈਂ ਉਹਨਾਂ ਦੀ ਪਿਆਰ ਦੀ ਚਾਦਰ ਨੂੰ ਦਾਗ ਲਾਵਾਂ। ਉਹ ਜਾਗਰ ਸਿੰਘ, ਉਹ ਜਾਗਰ ਸਿੰਘ ਮੇਰੇ ਪਾਪਾ ਦੀ ਜ਼ਮੀਨ ਹੜੱਪ ਕਰ ਲਏਗਾ ਜੇ ਮੈਂ ਉਹਦੇ ਦੋਸਤ ਰਣਜੀਤ ਸਿੰਘ ਨਾਲ ਵਿਆਹ ਨਾ ਕਰਵਾਇਆ ਤਾਂ। ਸਿਰਫ ਇਸ ਕਰਕੇ, ਸਿਰਫ ਇਸ ਕਰਕੇ ਮੈਂ ਰਣਜੀਤ ਸਿੰਘ ਨਾਲ ਵਿਆਹ ਕਰਵਾਉਣ ਨੂੰ ਰਾਜ਼ੀ ਹੋਈ ਆ। ਤੁਹਾਨੂੰ ਮੇਰੀ ਸਮਝ ਲੱਗੀ, ਤੁਸੀਂ ਇਹ ਗੱਲ ਕਿਸੇ ਕੋਲ ਨਹੀਂ ਕਰੋਗੀਆਂ, ਕਿਸੇ ਨੂੰ ਨਹੀਂ ਦੱਸੋਗੀਆਂ ਕਿ ਇੱਕ ਧੀ ਆਪਣੇ ਮਾਪਿਆਂ ਦੀ ਘਿਰਣਾ ਭਰੀ ਨਜ਼ਰ ਤੋਂ ਬਚਣ ਲਈ ਆਪਣੇ ਮਾਪਿਆਂ ਦੀ ਪਿਆਰ ਦੀ ਖਾਤਰ ਬਲੀ ਚੜ ਗਈ। ਤੁਸੀਂ ਮੈਨੂੰ ਵਾਅਦਾ ਕਰੋ ਮੇਰੀਆਂ ਭੈਣਾਂ, ਤੁਸੀਂ ਮੈਨੂੰ ਵਾਅਦਾ ਕਰੋ ਤੁਸੀਂ ਇਹ ਗੱਲ ਕਿਸੇ ਨੂੰ ਨਹੀਂ ਦੱਸੋਗੀਆਂ, ਮੈਨੂੰ ਵਾਅਦਾ ਕਰੋ ਤੁਸੀਂ। ਸਿਮਰ, ਜੇਕਰ ਅਸੀਂ ਤੇਰੇ ਵੱਲ ਖੜੇ ਹੋ ਕੇ ਦੇਖੀਏ ਤੇ ਸ਼ਾਇਦ ਤੂੰ ਠੀਕ ਹੈ, ਪਰ ਜੇਕਰ ਤੇਰੇ ਮਾਪਿਆਂ ਦੇ ਨਾਲ ਖੜੇ ਹੋ ਕੇ ਦੇਖਿਆ ਜਾਏ ਤੁਹਾਨੂੰ ਮੇਰੇ ਨਾਲ ਖੜਾ ਹੋਣਾ ਪਏਗਾ, ਤੁਹਾਨੂੰ ਮੇਰੇ ਨਾਲ ਖੜਾ ਹੋਣਾ ਪਏਗਾ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ, ਤੁਹਾਨੂੰ ਮੇਰਾ ਸਾਥ ਦੇਣਾ ਪਏਗਾ, ਪਏਗਾ ਪਾਟੀ। ਜਦ ਆਉਣ ਪਾ